वीडियो देख भाई यार काबले भी छोड़ना है लग लिया खेल लिया हार भी लिया अब जी एक मिनट तार दे यार तार देने के 10 मिनट एनु तो कोई टाकी यार उधर से आने के भी रहते दोनों भी लग गई भाई नजर भी नजदीक भी उधर भी ज़्यादा कमज़ोर हो गई जितना का रौला बनया ना ब्लड प्रेशर हाँ जी दोनों ब्लड प्रेशर थी सर वो बढ़िया नहीं जो अटैक होया ब्लड प्रेशर ही बढ़ता हो गया उन्हें
ਉਹ ਯਾਰ ਜਦੋਂ ਬਲਾਕ ਹੁੰਦੀਆਂ ਫਿਰ ਬਲੱਡ ਪ੍ਰੈਸ਼ਰ ਹੀ ਵੱਧਦਾ। ਜੇ ਖੂਨ ਚ ਨਹੀਂ ਰਿਹਾ ਦਿਲ ਦੇ ਜ਼ੋਰ ਮਾਰਨਾ। ਹਾਂ ਤੁਹਾਨੂੰ ਪਹਿਲੇ ਬਲੱਡ ਪ੍ਰੈਸ਼ਰ ਸੀ? ਨਹੀਂ 15-20 ਦਿਨ ਪਹਿਲਾਂ ਰੌਲਾ ਬਣਿਆ ਸੀ ਇਹ ਜਦੋਂ ਅਟੈਕ ਹੋਇਆ। ਇਹਨਾਂ ਨਾਲ ਬਿਲਕੁਲ ਸਾਫ਼ ਨਜ਼ਰ ਆਉਂਦਾ। ਹਾਂ ਨਜ਼ਦੀਕ ਦੀ ਨਜ਼ਰ ਕਮਜ਼ੋਰ ਹੋ ਗਈ। ਉਹ ਡਰ ਕਿਤੇ ਨਹੀਂ ਹੋਇਆ। ਖਾਨ ਜੀ ਜੇ ਇਹਨਾਂ ਕੋ ਕੰਮ ਕਰਾਉਣਾ ਹੋਵੇ ਨਾ ਨਾਸ਼ਤਾ ਬਣਵਾਈ ਆਇਆ ਕਰੋ। ਹਾਂ ਇਹਨਾਂ ਨੂੰ ਭੁੱਖ ਲੱਗੀ ਰਹਿੰਦੀ 24 ਘੰਟੇ ਇਹਨਾਂ ਨੂੰ। ਹਾਂ ਅੱਛਾ ਆ ਮੇਰੀ ਸ਼ਰਾਰਤ ਰੰਗ ਕਰਦੇ ਸੀ ਨਾ। ਹਾਂਜੀ ਆਉਂਦਾ ਹੀ ਢਿੱਡ ਨੂੰ ਹੱਥ ਮਾਰਨ ਲੱਗ ਪੈਂਦੇ। ਆਉਂਦਾ ਹੀ ਕਹਿੰਦੇ ਭੁੱਖ ਲੱਗੀ ਆ। ਅੱਛਾ ਮੈਂ ਕਿਹਾ ਯਾਰ ਤੁਸੀਂ ਰੰਗ ਹੀ ਨਾ ਮਾਰੋ। ਹਾਂਜੀ ਜਿਹਦਾ ਸ਼ੌਂਕ ਨਾਲ ਕੰਮ ਕਰਦੇ ਪਏ ਲਾਸਟ ਨਾਲ ਕਰਦੇ ਹੈ ਕਿ ਨਹੀਂ? ਸਹੀ ਗੱਲ। ਐਵੇਂ ਚੱਲਦਾ ਜੀ। ਗੁਰਤਾ ਜੀ ਇਵੇਂ ਕਰਾਂਗੇ ਇਹਨਾਂ ਵਾਸਤੇ ਨਾਨ ਛੋਲੇ ਲਿਆਵਾਂਗੇ ਵਿੱਚ ਪਾਊਡਰ ਪਾ ਦਿਆਂਗਾ ਜਿਹੜਾ ਭੁੱਖ ਖਤਮ ਕਰ ਦਿੰਦਾ ਜ਼ਿੰਦਗੀ ਭਰ। ਇਹਨਾਂ ਨੂੰ ਕਦੀ ਭੁੱਖ ਹੀ ਨਹੀਂ ਲੱਗੇਗੀ। ਉਹ ਕੈਪਸੂਲ ਮਿਲਦੇ ਨੇ ਉਹ ਖੋਲ ਕੇ ਵਿੱਚ ਪਾ ਦਿਆਂਗਾ ਛੋਲਿਆਂ ਦੇ ਵਿੱਚ। ਨਹੀਂ ਨਹੀਂ ਉਹ ਇੱਕ ਕੈਪਸੂਲ ਨਹੀਂ ਮਿਲਦੇ ਜਿਹੜੇ ਜਿਹਨਾਂ ਨਾਲ ਬੰਦਾ ਨੱਚੀ ਜਾਂਦਾ ਰਹਿੰਦਾ। ਉਹ ਖਿਲਾਈਏ ਇਹਨਾਂ ਨੂੰ ਖਿਲਾਈਏ। ਕੀ ਹੁੰਦਾ ਜੀ? ਉਹ ਕਹਿੰਦੇ ਕੈਪਸੂਲ ਉਹਨਾਂ ਨਾਲ ਬੰਦਾ ਸਾਰਾ ਦਿਨ ਨੱਚੀ ਜਾਂਦਾ ਰਹਿੰਦਾ ਜੇ ਖਿਲਾ ਦੇਈਏ। ਅੱਛਾ ਅੱਛਾ ਉਹ ਡਾਂਸ ਪਾਰਟੀਆਂ 'ਚ ਖਿਲਾਏ ਜਾਂਦੇ ਆ। ਹਾਂਜੀ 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 ਉਹ ਗਰਮ ਕਰ ਦਿੰਦਾ ਬੰਦਾ ਨੂੰ। ਹੈ ਸਾਰਾ ਹੀ ਲੱਗਾ। ਕਿਹਨੂੰ ਖਾਣ ਨੂੰ? ਇਧਰੋਂ ਇਧਰੋਂ ਐ ਨਾ ਫਰਕ ਇੱਥੋਂ ਤੇਲ ਮਾਰਦੇ ਪ੍ਰੈਸ਼ਰ ਇਹਦਾ ਇਹ ਕੁੱਤਾ ਚੱਕ ਕੇ ਲੈ ਗਿਆ ਯਾਰ। ਉਹਨੂੰ ਜਦ ਖਾ ਜੋ ਕਰਾਂ ਨਮਾ ਦੇ ਪਾ ਵੇ ਤੇਰੇ ਮੇਰੇ
ਚਾਬੀ ਦੇ ਵਿੱਚ ਵੀ ਹੋਏ ਇਹਦਾ ਵੀ ਕਿਤੇ ਸੈਂਸਰ ਕਰ ਲਾਂਗੇ ਆਹੋ ਇਹ ਸਾਰੇ ਕਰ ਲਓ ਟੱਪ ਟੱਪ ਲੈ ਲਗਾ ਤਾਂ ਸਾਰੇ ਕਰ ਲਓ ਇਹਦਾ ਇਲਾਜ ਕਰਨਾ ਕੋਈ ਡਾਕਟਰ ਦੱਸੋ ਉਹਨਾਂ ਨੂੰ ਪਤਾ ਹੈ ਬਣਾ ਦੇ ਬੰਦੇ ਖਰਾਬ ਨੇ ਕਾਲੀਆ ਅਗਰ ਕਾਲੀਆ ਨਕਲਾ ਵੀਡੀਓ ਲਾਉਣੇ ਤੇ ਅਸੀਂ ਅੱਜ ਤੇਰੀ ਵੀਡੀਓ ਬਣਾ ਕੇ ਲਾਉਣੇ ਆ ਨਾਲ ਲਿਖਦੇ ਆ ਤੇ ਬੰਦੇ ਦਿਮਾਗੀ ਪ੍ਰੋਬਲਮ ਆ ਥੋੜੀ ਤੇ ਇਧਰਾਂ ਇਧਰ ਦੇ ਜਿਹੜੇ ਨਾ ਚਦਾ ਦਾ ਗੇਮ ਜਿਵੇਂ ਹੋਈ ਹੈ ਹਾਂ ਚਦਾ ਦਾ ਗੇਮ ਸਰਦਾਰ ਦਾ ਕਿੰਨ ਦਾ ਕੰਮ ਹੈ ਠੀਕ ਹੈ ਯਾਰ ਉਹ ਬਾਤ ਦਾ ਟਰੱਕ ਭਾਈ ਵਾਹਨ ਦਾ ਟਰੱਕ ਉੱਪਰ ਕਰਨ ਵਾਲੇ ਕਮਾ ਕੇ ਰਾਜਾ यार में देख भी दिया आई फोन है जी अस्सलाम वालेकुम ये अल्लाह का शुक्र जो गुर्र की आवाज आती है हाँ तो ज्यादा ब्रेक लगाने से आती है ज्यादा ब्रेक लगाने से आती है भाई इसकी जिसके इंजन डालोगे तो फिर नहीं आएगी बात लग गया भाई जिसके लेदर जो होता है ना लेदर ब्रेक शू जो होता है वो अच्छे नहीं होंगे तो ये सही नहीं चलेगी हाँ चलो जी ग्लास है ना जरा ਜਿਹਨਾਂ ਦਾ ਕੰਮ ਆ ਨਹੀਂ ਤਾਂ ਵੀ ਇਦਾਂ ਨਹੀਂ
Nah, cawan lihat. Lihat cawan. Rasanya.
ओके है मेरी टाक में सुन ला रहे डाटी रानी ਤਸੱਲੀ ਕਰ ਲਈ ਟਾਈਮਿੰਗ ਦੀ मिर्च ले कंडोरे देखो वाली सीधा जान से चल मैं हाथ सीधा जा और पटी पटी इसमें काबला चिकन डाल चल काबला इसमें नहीं आए थे जाएंगे ये इसमें दोनों आने का मेरे नहीं मम्मी को मैं तो ये मोटर पे चला दो हवा ली बंद करे पानी ली यस सारे नाल ही बनेगा चल ये तस्वीर करेंगे दोनों हाथों से मैंने कहा इन्हीं का ਚਲੋ ਸਿੱਧਾ ਹੁਣ ਇੱਕ ਸਹੀ ਹੈ ਸਿੱਧਾ ਫੀਲ ਉਹਦੇ ਨਾਲ ਮੈਚ ਕਰਦਾ ਚਲੋ ਠੀਕ ਹੈ ਕਰੋ ਫਿੱਟ कर लिया हाथ से घुमा इधर ले अगर हम कैसे बोलना है भाई गाड़ी खराब है और ये जब पापा सही कर देंगे इसके बाद बिल्कुल नई गाड़ी की तरह सही हो जाएगी बनते
सीधे हैं बैग बैग ही ਉਹਨੂੰ ਕਹਿ ਨਾ ਕਰੀ ਲਾ ਲਾ ਸਾਈਡ ਤੇ ਨਾ ਥੱਲੇ संतल सारे काल लगे ਸਮਝ ਆਈ वो गया जसवीर ओए हाथ से यार ते करियो सलाम सेंसर लाया नहीं क्लियर है ओए यार राहुल जैकडाउन कर दो राहुल हाँ कर दे चलो देखो पानी पेट्रोल जी का और कितने हाथ पई पे मरे अली छाड़ दे यार तू ना दे बे टेक टेक कितनी डाल दे दे पानी में पेट्रोल दे पानी क्यों को छोड़ दे बेच छोड़ दे हथिन करे कोई नहीं तो छोड़ दे एक पीछा करा रावल हाँ बस गंदा नहीं का गंदा तेरा कड़ा लैम मशीन है ਸੋਰੀ ਸਾਹਿਬ एक मिनट तो लिखा है अब क्लास गए वो काट मरे लाग के मरे उनसे भी वो क्लास हो यार डोल तू ही घंटा हो गया तू ही चले जा ਯਾਰ ਮੈਂ ਕਹਿੰਦਾ ਇੱਕ ਦਫਾ ਨਾ ਤੁਸੀਂ ਸਿਲੀਕੋਨ ਨਾ ਲਾਓ ਇਹਨੂੰ ਟੈਬਲੇਟ ਕਵਰ ਤੇ ਰੱਖੋ 2 ਬੋਲਟ ਲਾਓ ਇਹਨੂੰ ਚਲੋ ਮਾਰ यार थोड़ी रही है ਹਾਂ सीधी हमारे थोड़ी रही
ਦੀ ਕੋਸ਼ਿਸ਼ ਨਹੀਂ ਕਰਨੀ ਕਿੱਥੋਂ ਲੈ ਕੇ ਆਇਆ ਬੈਗ ਪਾਣੀ ਜਾਓ ਪਾਣੀ ਕੋ ਆ ਜਾਈ ਡੋਨ ਹੁਣ ਚਲਾ ਬੈਲਟ ਹੈ ਮੈਂ ਹੁਣ ਮੇਰੇ ਹੈਲਪ ਆ ਰਿਹਾ जो फिल्म आ रहा है ना उधर तक तो रखा कर जो तक आज बत्ती नहीं नाम मुझे तो फोन बंद पानी पाओ पानी कटिया ਪਾਣੀ ਪਾਇਆ ਬਾਅਦ बोल दो मुझे दे दो खत्म हो गई जल्दी है ना चलो बात कर वो पानी ना उसको क्या हाँ हवा का देना है चलो माशाल्लाह ओके हो गई यार पानी पूरा करो आ जाओ पास से ओहो ਇੱਥੇ ਲੱਗੇ ਸੀ ਨਾ ਗੇਟ ਤੇ ਟਿਕਾ ਹੋ ਗਿਆ ਉਸਤਾਦ ਜੀ ਨੇ ਮੁੜ ਕੇ ਕਿਹਾ ਬਈ ਨਾ ਯਾਰ ਗੱਡੀ ਦੇਖ ਹਮਾਰਾ ਪਰ ਛੱਡੋ ਪਹਿਲਾਂ ਉਹ ਗੱਡੀ ਦੇਖ ਕੇ ਉਹ ਰੇਸ ਕਿਉਂ ਨਹੀਂ ਫੜਦੀ ਉਹਦੀ ਜੇ ਬੰਦੇ ਨੇ ਕੋਈ ਨਾ ਫੜ ਦੇ ਉਹ ਭਾਈ ਜਾਂਦਾ ਪਹਿਲਾਂ ਦੱਸ ਕਿੱਦਾਂ ਦੀ ਬਾਤ ਹੈ ਜੀ
ਬਸ ਸਹੀ ਬਲੌਜ ਕਿਹਦੀ ਆ ਗੱਲ ਸੁਣ ਵਾਲੇ ਦਸਤਗੀਰਾ ਚਮੜੀ ਵਾਲੀ ਬਾਸ਼ਲ ਦੇਣ ਲੱਗ ਛੱਡਦਾ ਇੱਧਰ ਦੇ ਇੱਧਰ ਦੇ ਆ ਲਾ ਲਾ सब क्या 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 चीज़ें निकली हैं यार जाजेब दुआ में वो आ गया पात्रा क्लास ਇਹਦੀ ਸਲੰਸ ਰਬੜ ਟੁੱਟੀ ਹੋਈ ਆ ਮੇਰੇ ਭਾਈ ये बात डॉट ਫੈਸਲ ਦੂਜਾ ਦੇ ਕਲਾਸ ਜਲਦੀ ਆ ਜੀ ਰਾਵਲ ਤੂੰ ਕੀ ਆ ਗਿਆ